इस वेले चंडीगढ़ के सैक्टर 7 दे विच मनप्रीत सिंह बादल दे रिश्तेदार दे घर विजिलेंस की टीम पहुंची और तस्वीर असीं सिद्धियां दिखा रहे हैं जिथे वकील भी पहुंचे हुए ने मनप्रीत सिंह बादल दे नूं लैके और कह रहे हैं कि तुसीं अरैसट वारंट लैके आए हो। अरैसट वारंट नहीं, तुसीं सर्च वारंट दिखाओ, उस तो बाद ही अंदर जान दिता जाएगा। अरैसट वारंट क्योंकि ये मनप्रीत सिंह बादल की कोठी नहीं है, तो इत्थे किसे होर दी कोठी दे विच तुसी सीधे किवें आ सकते हो? ये इस वेले विजिलेंस की टीम के नाल जिहड़े वकील ने जिहड़े कानूनी सलाहकार ने मनप्रीत सिंह बादल होरां दे, उह जिहड़ा ये तुहानूं एक डॉक्यूमेंट याद दिखाई दे रहा होएगा, ये विजिलेंस के वल्लों दिखाया जा रहा है कि ये अरैसट वारंट ने मनप्रीत सिंह बादल दे। तां दूजे पासे वकील कह रहे हैं कि अरैसट वारंट ठीक है, लेकिन तुहाडे कोल की सर्च वारंट है? और ये कोठी क्योंकि मनप्रीत सिंह बादल दी नहीं है, उन्होंने रिश्तेदार की कोठी है, जेकर तुहाडे कोल सर्च वारंट है तो ही जिहड़ा तुहानूं अंदर जान दिता जाएगा या ताही तुहाडे नाल जिहड़ी आ उह गलबात की जाएगी। इस वेले बहसबाजी भी जिहड़ी है वह चल रही है, तो जिहड़े वकील ने उन्हां दे नाल भी गलबात जिहड़ी है वह करांगे, क्योंकि ये कोठी किन्ना दी है वह भी जानने की कोशिश करांगे। और इस दे नाल नाल क्योंकि इस वेले जो विजिलेंस की टीम पहुंची तो सर किन्ना दी कोठी है दस सकते हो? लाइव चल रहा सीगा। मनप्रीत दी कोठी नहीं हैगी जी, जिन्ना प्राइवेट परसनस दी कोठी होवे विदाउट सर्च वारंट उत्थे सर्च नहीं हो सकदी जी। सो इफ दे हैव एन अरेस्ट वारंट इन द नेम ऑफ सरदार मनप्रीत सिंह बादल एंड दे कैन अरेस्ट हिम वेयर एवर ही इज, इफ दे वांट टू सर्च दिस हाउस दे हैव टू गेट अ स्पेसिफिक सर्च वारंट ऑफ दिस हाउस बाय द नेम ऑफ दिस हाउस। क्योंकि कह रहे कि ये रिश्तेदार दी है, शायद जो जो होरां दी है कोठी है। आई कैन नॉट कमेंट अपॉन दिस थिंग भी कित्थों दी है, जो हैगा भी इन्हां कोल इस प्रेमिसिस दा सर्च दा दे हैव नो वारंट टू सर्च दिस प्रेमिसिस। तुसी मनप्रीत बादल होरां दे एडवोकेट हो, तुहानूं ये जानकारी मिली सी कि इत्थे विजिलेंस दी टीम पहुंच सकदी? चलो दैट इज माई प्रिविलेज कम्युनिकेशन विद माई क्लाइंट, सो आई कैन नॉट डिस्कलोज दैट, आई एम सॉरी। दूसरे ये अरेस्ट वारंट लैके आए, सर्च वारंट नहीं लैके आए, तुसी तां इस गल ते इतराज़ जाहिर कर रहे जी? ਤਾਂ ਇਹ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੇ ਵਕੀਲ ਵੀ ਨੇ ਮੇਰੇ ਨਾਲ, ਡੀਐਸਪੀ ਸਾਹਿਬ ਨੇ। ਡੀਐਸਪੀ ਸਾਹਿਬ, ਅਰੈਸਟ ਵਾਰੰਟ ਤੁਸੀਂ ਲੈ ਕੇ ਆ ਗਏ, ਸਰਚ ਵਾਰੰਟ ਦੀ ਜ਼ਰੂਰਤ ਹੁੰਦੀ ਹੈ ਜਦੋਂ ਇੱਦਾਂ ਕਿਸੇ ਦੀ ਕੋਠੀ ਜਾਣਾ ਹੋਵੇ? ਦੇਖੋ ਸਾਨੂੰ ਜੇ ਕੋਈ ਬੰਦਾ ਭੱਜ ਕੇ ਆਇਆ ਜਾਂ ਕਿਤੇ ਭੱਜਿਆ ਹੋਇਆ, ਕੋਰਟ ਦੇ ਵਾਰੰਟ ਦੀ ਅਸੀਂ ਕਰਨ ਵਾਸਤੇ ਆਏ। ਇਹ ਦਿਖਾਓਗੇ ਇੱਕ ਵਾਰੀ ਨਿਊਜ਼ 18 ਨੂੰ ਦਿਖਾ ਵੀ ਦਿਓ, ਇਹ ਅਰੈਸਟ ਵਾਰੰਟ ਨੇ ਕੋਰਟ ਦੇ ਵੱਲੋਂ? ਅਰੈਸਟ ਵਾਰੰਟ ਮਨਪ੍ਰੀਤ ਬਾਦਲ ਦੇ ਕੋਰਟ ਵਾਰੰਟ ਨੇ ਜੀ, ਅਰੈਸਟ ਵਾਰੰਟ ਇਹ ਇਹਨਾਂ ਦੇ ਰਿਲੇਟਿਵ ਨੇ। ਤੇ ਜੋ ਇਹ ਕਹਿ ਰਹੇ ਨੇ ਕਿ ਵੀ ਸਾਡੇ ਤੋਂ ਅਸੀਂ ਵਿਦਆਊਟ ਸਰਚ ਅਸੀਂ ਨਹੀਂ ਸਰਚ ਵਾਰੰਟ ਅਸੀਂ ਸਰਚ ਕਰਵਾਉਂਦੇ, ਤਾਂ ਚਲੋ ਜੇ ਕਹਿ ਰਹੇ ਨੇ ਅਸੀਂ ਇਹਨਾਂ ਦੀ ਗੱਲ ਮੰਨ ਲੈਂਦੇ, ਪਰ ਸਾਨੂੰ ਇੱਥੇ ਡਾਊਟ ਹੈ ਵੀ ਇੱਥੇ ਛਿਪਿਆ ਹੋਇਆ, ਅਸੀਂ ਸਰਚ ਵਾਰੰਟ ਵੀ ਲਵਾਂਗੇ, ਇਹਨਾਂ ਦੇ ਘਰਾਂ ਦੇ ਸਾਰਿਆਂ ਦੇ ਚੈੱਕ ਕਰਾਂਗੇ। ਦੂਸਰਾ ਕਿਉਂਕਿ ਇਹ ਕਹਿ ਰਹੇ ਕਿ ਮਨਪ੍ਰੀਤ ਬਾਦਲ ਹੋਰਾਂ ਦੀ ਕੋਠੀ ਨਹੀਂ ਹੈ, ਇਹ ਉਹਨਾਂ ਦੇ ਰਿਸ਼ਤੇਦਾਰ ਦੀ ਹੈ, ਜੋ ਜੋ ਹੋਰਾਂ ਦੀ ਕੋਠੀ ਜਾਂ ਕਿਹਨਾਂ ਦੀ ਕੋਠੀ ਹੈ? ਇਹਨਾਂ ਦੇ ਰਿਸ਼ਤੇਦਾਰਾਂ ਦੀ ਕੋਠੀ ਹੈ, ਉਹ ਵੀ ਅਸੀਂ ਇਹਨਾਂ ਤੋਂ ਆਈਡੈਂਟੀਫਾਈ ਕਰਵਾਉਣਾ ਆ ਰਹੇ ਹਾਂ। ਕਿਹਨਾਂ ਦੀ? ਜੋ ਜੋ ਹੋਰਾਂ ਦੀ ਜਾਂ ਕਿਸੇ ਹੋਰ ਰਿਸ਼ਤੇਦਾਰ ਚੈੱਕ ਕਰਨਾ? ਇਹਨਾਂ ਨੇ ਸਾਨੂੰ ਦੱਸਿਆ ਵੀ ਉਹਨਾਂ ਦੀ ਹੈ, ਕਿਉਂਕਿ ਉਹਨਾਂ ਦੇ ਮੈਂ ਕਿਹਨਾਂ ਦੀ ਕੋਠੀ? ਜੋ ਜੋ ਜੀ ਜੋ ਹੋਰਾਂ ਦੀ, ਹਾਂ ਉਹਨਾਂ ਦੀ ਕੋਠੀ ਅੰਡਰ ਕੰਸਟਰਕਸ਼ਨ ਹੈ, ਉਹਨਾਂ ਦੇ ਰਿਲੇਟਿਵ ਨੇਗੇ, ਰਿਲੇਟਿਵ ਕਰਕੇ ਅਸੀਂ ਆਏ ਹਾਂ ਇੱਥੇ ਚੈੱਕ ਕਰਨ ਵਾਸਤੇ। ਹੁਣ ਇਹ ਸਾਨੂੰ ਕਹਿ ਰਹੇ ਵੀ ਇੱਥੇ ਅਸੀਂ ਐਂਟਰ ਨਹੀਂ ਹੋਣ ਦਿੰਦੇ ਸਾਡੇ ਕੋਲ, ਕਿਉਂਕਿ ਅਰੈਸਟ ਵਾਰੰਟ ਹੈਗਾ ਕੋਰਟ ਦੇ ਆਰਡਰ ਦੀ ਕੰਪਲੈਂਸ ਕਰਨ ਵਾਸਤੇ ਅਸੀਂ ਆਏ ਹਾਂ। ਹੁਣ ਕਿਉਂਕਿ ਸਨਸੈਟ ਹੋ ਗਿਆ, ਇਸ ਕਰਕੇ ਇਹਨਾਂ ਦੇ ਕਹਿਣ ਮੁਤਾਬਕ ਅਸੀਂ ਇਹਨਾਂ ਦੀ ਸਰਚ ਨਹੀਂ ਕਰਦੇ, ਸਰਚ ਵਾਰੰਟ ਲੈ ਕੇ ਕਰਾਂਗੇ। ਹੁਣ ਟੈਕਨੀਕਲ ਤੌਰ ਤੇ ਮੈਂ ਇਹੀ ਸਮਝਣਾ ਚਾਹੁੰਦਾ ਸੀ, ਕਿਉਂਕਿ ਤੁਸੀਂ ਆਏ ਬਠਿੰਡਾ ਤੋਂ, ਤੁਸੀਂ ਆਏ ਅਰੈਸਟ ਵਾਰੰਟ ਤੁਸੀਂ ਲੈ ਕੇ ਆਏ, ਤੁਹਾਨੂੰ ਅੰਦਰ ਤਾਂ ਦਾਖਲ ਹੋਣ ਨਹੀਂ ਦਿੱਤਾ, ਤਾਂ ਤੁਸੀਂ ਹੁਣ ਕੋਰਟ ਤੋਂ ਸਰਚ ਵਾਰੰਟ ਹੋਣਗੇ ਜਾਂ ਤੁਹਾਡਾ ਮਹਿਕਮਾ ਦਿੰਦਾ ਹੈ ਜਾਂ ਕਿਵੇਂ ਹੁੰਦਾ, ਜਾਂ ਤੁਸੀਂ ਇੱਥੇ ਬੈਠੇ ਰਹੋਗੇ ਕਿਉਂਕਿ ਅਜਿਹਾ ਨਾ ਹੋਵੇ ਤੁਸੀਂ ਲੈਣ ਜਾਓ ਪਿੱਛੋਂ ਬੰਦੇ ਫਰਾਰ ਹੋ ਜਾਣ? ਅਸੀਂ ਨਿਗਰਾਨੀ ਰੱਖਾਂਗੇ ਜੀ ਇੱਥੋਂ, ਜਿਹੜਾ ਅਸੀਂ ਕੋਰਟ ਤੋਂ ਵਾਰੰਟ ਜਿਹੜਾ ਹੈਗਾ ਸਰਚ ਵਾਰੰਟ ਲਵਾਂਗੇ। ਲੇਟ ਨਾਈਟ ਹੋਣ ਕਰਕੇ, ਕਿਉਂਕਿ ਮੇਰੀ ਆਪਦੀ ਕਾਰ ਅੱਜ ਖਰਾਬ ਹੋ ਗਈ ਸੀ ਰਸਤੇ ਦੇ ਵਿੱਚ, ਇਸ ਕਰਕੇ ਅਸੀਂ ਥੋੜ੍ਹਾ ਡਿਲੇ ਹੋ ਗਿਆ, ਮੈਂ ਟੈਕਸੀ ਲੈ ਕੇ ਆਇਆ ਪ੍ਰਾਈਵੇਟ ਨਾਲ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਡਿਲੇ ਹੋਇਆ, ਅਦਰਵਾਈਜ਼ ਇਹਨਾਂ ਨੂੰ ਚੈੱਕ ਕਰਕੇ ਜਾਣਾ ਸੀ। ਅਤੇ ਹੁਣ ਦੁਬਾਰਾ ਤੁਸੀਂ ਵਾਪਸ ਜਾਓਗੇ? ਬਿਲਕੁਲ ਜੀ, ਅਸੀਂ ਜੋ ਮੇਰੇ ਵੱਲੋਂ ਸਾਡੀ ਟੀਮ ਰਹੂਗੀ ਇੱਥੇ, ਕਿਉਂਕਿ ਲਗਾਤਾਰ ਕਈ ਦਿਨਾਂ ਤੋਂ ਗ੍ਰਿਫਤ ਤੋਂ ਬਾਹਰ ਨੇ, ਤੁਸੀਂ ਦਿੱਲੀ ਟੀਮ ਭੇਜੀ, ਹਰਿਆਣੇ ਭੇਜੀ, ਹਿਮਾਚਲ ਭੇਜੀ, ਪਤਾ ਲੱਗ ਪਾਇਆ ਕਿ ਕਿੱਥੇ ਲਾਸਟ ਲੋਕੇਸ਼ਨ ਸੀਗੀ ਔਰ ਕਿਉਂ ਗ੍ਰਿਫਤ ਤੋਂ ਬਾਹਰ? ਲਾਸਟ ਲੋਕੇਸ਼ਨਾਂ ਦਾ ਹਲੇ ਅਸੀਂ ਕੁਛ ਨਹੀਂ ਸ਼ੇਅਰ ਕਰ ਸਕਦੇ ਜੀ, ਸਾਨੂੰ ਜਿੱਥੇ ਜਿੱਥੇ ਲੋਕੇਸ਼ਨ ਮਿਲਦੀ ਹੈ ਸਾਡੀ ਟੀਮ ਉੱਥੇ ਜਾਂਦੀ ਹੈ ਜੀ, 4-5 ਟੀਮਾਂ ਗਈਆਂ ਹੋਈਆਂ ਨੇ। ਇੱਥੇ ਪਤਾ ਲੱਗਾ ਸੀ ਕਿ ਇੱਥੇ ਹੋ ਸਕਦੇ? ਹਾਂਜੀ, ਇੱਥੇ ਸੰਭਾਵਨਾ ਹੈਗੀ ਜੀ, ਇੱਥੇ ਸੰਭਾਵਨਾ ਹੈ ਤਾਂ ਫਿਰ ਤੁਸੀਂ ਅੰਦਰ ਤਾਂ ਜਾ ਨਹੀਂ ਸਕਦੇ? ਸਾਨੂੰ ਫਿਰ ਇਸ ਕਰਕੇ ਜੀ ਜਦੋਂ ਸਾਡੇ ਕੋਲ ਅਰਜੈਂਸੀ ਵਿੱਚ ਅਸੀਂ ਆਏ ਹਾਂਗੇ, ਅਸੀਂ ਚੈੱਕ ਕੀਤਾ ਇੱਥੇ ਇਹਨਾਂ ਨੇ ਸਾਨੂੰ ਓਬਸਟੈਕਲ ਵੀ ਕੀਤਾ ਹੈਗਾ, ਰੋਕਿਆ। ਚਲੋ ਲੀਗਲ ਪ੍ਰੋਸੀਜਰ ਹੈ ਕਿਉਂਕਿ ਸਰਚ ਵਾਰੰਟ ਜ਼ਰੂਰੀ ਹੈ, ਪਰ ਅਸੀਂ ਇੱਥੇ ਰੁਕ ਸਕਦੇ ਹਾਂਗੇ, ਚੈੱਕ ਕਰ ਸਕਦੇ, ਅੰਦਰ ਨਹੀਂ ਐਂਟਰ ਕਰਾਂਗੇ, ਚੈੱਕ ਕਰਾਂਗੇ ਜੀ। ਦੂਸਰਾ ਵੀ ਇਹ ਕਿ ਇੱਕ ਵਿਜੀਲੈਂਸ ਇਸ ਐਂਗਲ ਤੋਂ ਵੀ ਜਾਂਚ ਕਰ ਰਹੀ ਕਿ ਦਿੱਲੀ ਕਿਸੇ ਸਿਆਸੀ ਲੀਡਰ ਦੇ
घर भी मनप्रीत बादल हो सकते उत्थे पनाह दी हो सकती है, दिल्ली भी कोई टीम भेजी है उत्थे भी जिहड़ा वै देखा जा रहा यह पॉसीबिलिटी हो सकती है, बट साडियां टीमां भेज रही हैं इहदे बारे सी कुछ नहीं कह सकते। सियासी लीडर के घर जा सकते हो तुसी जे तुहानू पता लगे कि सियासी लीडर हैं? कंसर्न जो प्रोसीजर है लॉ दा उहदे उह फॉलो करके जावांगे जी। ते तुहानू इह लग रहा है कि इस घर के अंदर हो सकदे, इत्थे दी तुहानू जानकारी मिली? इत्थे सूचना मिली सी सानू जी, इत्थे साडे आए साडे लगे सीगे उहनां नू ਇਹ ਹੋਇਆ ਵੀ ਕਿਉਂਕਿ ਸਰ ਥੋੜਾ ਸਨਸੈਟ ਹੋਣ ਕਰਕੇ ਅਸੀਂ ਫਿਰ ਇੱਥੇ ਹੋਣਾ ਸਰ। ਠੀਕ ਹੈ ਤਾਂ ਇੱਥੇ ਸਰਚ ਨਹੀਂ ਕਰ ਪਾਣਗੇ ਕਿਉਂਕਿ ਸਰਚ ਵਾਰੰਟ ਨਹੀਂ ਲੈ ਕੇ ਆਏ, ਔਰ ਕਹਿ ਰਹੇ ਨੇ ਕਿ ਹੁਣ ਸਰਚ ਵਾਰੰਟ ਦੇ ਨਾਲ ਅਸੀਂ ਆਵਾਂਗੇ। ਸਾਨੂੰ ਇਹ ਲੱਗ ਰਿਹਾ ਸੀ ਕਿ ਮਨਪ੍ਰੀਤ ਸਿੰਘ ਬਾਦਲ ਇਸ ਕੋਠੀ ਦੇ ਅੰਦਰ ਹੋ ਸਕਦੇ ਨੇ, ਹਾਲਾਂਕਿ ਅੰਡਰ ਕੰਸਟਰਕਸ਼ਨ ਕੋਠੀ ਹੈ। ਕੋਈ ਤਸਵੀਰਾਂ ਮੈਂ ਦਿਖਾਉਣਾ ਚਾਹੂੰਗਾ, 1625 ਨੰਬਰ ਕੋਠੀ, 1625 ਨੰਬਰ ਕੋਠੀ ਅੰਡਰ ਕੰਸਟਰਕਸ਼ਨ ਹੈ। ਕਹਿ ਰਹੇ ਨੇ ਕਿ ਉਹਨਾਂ ਦੇ ਰਿਸ਼ਤੇਦਾਰ ਜੋ ਜੋ ਹੋਰਾਂ ਦੀ ਇਹ ਕੋਠੀ ਹੋ ਸਕਦੀ ਹੈ। 1622 ਨੰਬਰ ਕੋਠੀ ਦੇ ਵਿੱਚ ਜਿਹੜੇ ਨੇ ਉਹਨਾਂ ਦੇ ਰਿਸ਼ਤੇਦਾਰ ਰਹਿ ਰਹੇ ਨੇ, ਔਰ ਇੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ। ਇਸ ਜਗ੍ਹਾ ਦੀ ਜਾਣਕਾਰੀ, ਇਸ ਜਗ੍ਹਾ ਦੀ ਸੂਚਨਾ ਮਿਲੀ ਸੀਗੀ, ਉਸ ਤੋਂ ਬਾਅਦ ਹੀ ਵਿਜੀਲੈਂਸ ਦੀ ਟੀਮ ਇੱਥੇ ਪਹੁੰਚੀ। ਲੇਕਿਨ ਹੁਣ ਜਦੋਂ ਵਿਜੀਲੈਂਸ ਨੂੰ ਅੰਦਰ ਜਾਣ ਦੀ ਇਜਾਜ਼ਤ, ਕਿਉਂਕਿ ਵਕੀਲ ਪਹਿਲਾਂ ਆ ਗਏ, ਉਹ ਟੈਕਨੀਕਲ ਤੌਰ 'ਤੇ ਲੀਗਲੀ ਤੌਰ 'ਤੇ ਕਹਿ ਰਹੇ ਨੇ ਕਿ ਤੁਹਾਡੇ ਕੋਲ ਸਿਰਫ ਅਰੈਸਟ ਵਾਰੰਟ ਨੇ, ਤੁਹਾਡੇ ਕੋਲ ਸਰਚ ਵਾਰੰਟ ਨਹੀਂ ਹੈ। ਔਰ ਇਹ ਮਨਪ੍ਰੀਤ ਬਾਦਲ ਹੋਰਾਂ ਦੀ ਸਿੱਧੀ ਤੌਰ 'ਤੇ ਉਹਨਾਂ ਦੀ ਕੋਠੀ ਨਹੀਂ, ਉਹਨਾਂ ਦੇ ਰਿਸ਼ਤੇਦਾਰ ਦੀ ਕੋਠੀ ਹੈ, ਔਰ ਤੁਸੀਂ ਇੱਥੇ ਇਸ ਤਰੀਕੇ ਦੇ ਨਾਲ ਬਿਨਾਂ ਸਰਚ ਵਾਰੰਟ ਤੋਂ ਨਹੀਂ ਆ ਸਕਦੇ। ਤਾਂ ਇਹ ਤਸਵੀਰ ਵੀ ਮੈਂ ਦਿਖਾ ਰਿਹਾ, ਔਰ ਸਭ ਤੋਂ ਪਹਿਲਾਂ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਵਿਜੀਲੈਂਸ ਦੀ ਟੀਮ ਜਦੋਂ ਇੱਥੇ ਪਹੁੰਚੀ ਤਾਂ ਉੱਥੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਮਿਲੀ। ਵਕੀਲਾਂ ਦੀ ਟੀਮ ਪਹਿਲਾਂ ਤੋਂ ਮੌਜੂਦ ਸੀ, ਰਿਸ਼ਤੇਦਾਰ ਕੁਛ ਮੌਜੂਦ ਸੀਗੇ, ਔਰ ਰਿਸ਼ਤੇਦਾਰਾਂ ਨੇ ਅੰਦਰ ਜਾਣ ਨੂੰ ਮਨ੍ਹਾ ਕਰ ਦਿੱਤਾ, ਵਕੀਲਾਂ ਨੇ ਅੰਦਰ ਜਾਣ ਨੂੰ ਮਨ੍ਹਾ ਕਰ ਦਿੱਤਾ। ਔਰ ਉਸ ਤੋਂ ਬਾਅਦ ਹੁਣ ਵਿਜੀਲੈਂਸ ਦੀ ਟੀਮ ਕਹਿ ਰਹੀ ਹੈ ਕਿ ਅਸੀਂ ਇੱਥੇ ਨਿਗਰਾਨੀ ਰੱਖਾਂਗੇ, ਲੇਕਿਨ ਸਰਚ ਵਾਰੰਟ ਜਿਹੜਾ ਜਦੋਂ ਮਿਲੇਗਾ ਉਸ ਤੋਂ ਬਾਅਦ ਅਸੀਂ ਜਿਹੜਾ ਵੈ ਇੱਥੇ ਦੁਬਾਰਾ ਸਰਚ ਵਾਰੰਟ ਲੈ ਕੇ ਵਾਪਸ ਆਵਾਂਗੇ। ਵਿਜੇ ਦੇਖੋ, ਸੈਕਟਰ 7 ਇਹ ਕੋਠੀ ਜਿਹੜੀ ਹੈ, ਜਿਹੜਾ ਬੜਾ ਪੋਸ਼ ਏਰੀਆ, 2 ਕਨਾਲ ਦੀ ਕੋਠੀ ਹੈ ਇੱਥੇ। ਔਰ ਵਿਜੀਲੈਂਸ ਦੀ ਟੀਮ ਅੱਜ 2 ਥਾਵਾਂ 'ਤੇ ਹੋਰ ਸਵੇਰੇ ਜਿਹੜੀ ਉਹਨਾਂ ਦੇ ਵੱਲੋਂ ਰੇਡ ਕੀਤੀ ਗਈ, ਵੱਖ ਵੱਖ ਥਾਵਾਂ ਦੇ ਉੱਤੇ ਰੇਡ ਕੀਤੀ ਗਈ। ਉੱਥੇ ਜਿਹੜਾ ਗਈ ਵਿਜੀਲੈਂਸ ਦੀ ਟੀਮ, ਲੇਕਿਨ ਅਜੇ ਤੱਕ ਵਿਜੀਲੈਂਸ ਦੇ ਹੱਥ ਖਾਲੀ ਨੇ, ਅਜੇ ਤੱਕ ਵਿਜੀਲੈਂਸ ਦੀ ਗ੍ਰਿਫਤ ਤੋਂ ਬਾਹਰ ਨੇ ਮਨਪ੍ਰੀਤ ਬਾਦਲ। ਔਰ ਨਾਲ ਹੀ ਨਾਲ ਚੰਡੀਗੜ੍ਹ ਪੁਲਿਸ ਨੂੰ ਨਾਲ ਲੈ ਕੇ ਵਿਜੀਲੈਂਸ ਦੀ ਟੀਮ ਪਹੁੰਚੀ ਸੀਗੀ, ਚੰਡੀਗੜ੍ਹ ਪੁਲਿਸ ਨਾਲ ਆਈ, ਔਰ ਕਿਤੇ ਨਾ ਕਿਤੇ ਇਸ ਬਾਬਤ ਜਾਣਕਾਰੀ ਕਿ ਵਿਜੀਲੈਂਸ ਦੀ ਟੀਮ ਇੱਥੇ ਆ ਸਕਦੀ ਹੈ। ਤਾਂ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੇ ਜਿਹੜੇ ਰਿਸ਼ਤੇਦਾਰ ਨੇ, ਉਹਨਾਂ ਨੇ ਪਹਿਲਾਂ ਹੀ ਆਪਣੀ ਵਕੀਲਾਂ ਦੀ ਟੀਮ, ਲੀਗਲ ਸਲਾਹ ਮਸ਼ਵਰਾ ਲੈ ਲਿਆ, ਔਰ ਵਕੀਲ ਜਿਹੜੇ ਨੇ ਇੱਥੇ ਪਹਿਲਾਂ ਹੀ ਆ ਗਏ ਸੀਗੇ।